ਕਹਿੰਦੇ ਭਾਈ ਫੁੱਫੜ ਨੂੰ ਉਹਦੇ ਸਹੁਰੇ ਘਰ ਉਹਦੇ ਸਾਲੇ ਦੇ ਮੁੰਡੇ ਦਾ ਵਿਆਹ ਆ ਗਿਆ ਫੁੱਫੜ ਨੇ ਆਪਣੇ ਤਾਏ ਨੂੰ ਕਹਤਾ ਵੀ ਮੇਰਾ ਘਰ ਸਾਮੀ ਮੈਂ ਸਹੁਰੇ ਘਰ ਚੱਲੇ ਆ ਪੂਰੀ ਕਹਾਣੀ ਸੁਣੋ ਉਹਦੇ ਨਾਲ ਸਹੁਰੇ ਕੀ ਕੀ ਬੀਤੀ ਕਹਿੰਦਾ ਕਾਹਦਾ ਆ ਗਿਆ ਵਿਆਹ ਸੀ ਸਾਲੇ ਦੇ ਮੁੰਡੇ ਦਾ ਫੁੱਫੜ ਨੇ ਜ਼ਿੰਮੇਵਾਰੀ ਸਿੱਟ ਦਿੱਤੀ ਤਾਏ ਤੇ ਪੁੱਤ ਨੂੰ ਪੋਤਾ-ਪੋਤੀ ਘਰ ਵਾਲੀ ਸਣੇ ਬਹਿ ਗਿਆ ਕਰਾ ਕੇ ਟਾਡਾ ਸੋਮਾ ਨੂੰ ਕਰਾਈ ਤੇ ਓਏ ਜਿਉਂ-ਜਿਉਂ ਆਈ ਜਾਂਦੇ ਸਹੁਰੇ ਨੇੜੇ ਫੁੱਫੜ ਦੇ ਤਿਉ ਤਿਉ ਮੁੱਸਾ ਨੂੰ ਵੀ ਵੱਟ ਚੜੀ ਜਾਂਦਾ ਸੀ ਕਹਿੰਦਾ ਹੋਈ ਨਾ ਜੇ ਪੁੱਛਗੇਸ ਮੈਥੋਂ ਬਰਾ ਕੋਈ ਨਹੀਂ ਘਰ ਵਾਲੀ ਕੋਲ ਬੈਠਾ ਖਰੀ ਕਰੀ ਜਾਂਦਾ ਸੀ ਪਹੁੰਚਿਆ ਸੀ ਸਹੁਰੇ ਸਾਰੇ ਮਿਲੇ ਭੱਜ ਭੱਜ ਕੇ ਓਏ ਠੰਡੇ ਤੱਤੇ ਚੱਕੀ ਆਉਂਦੇ ਭਤੀਜੀਆਂ ਭਤੀਜੇ ਜੀ ਸਾਹਮਣੇ ਗੇਟਾਂ ਤੇ ਆ ਕੇ ਰੁਕੀਆਂ ਨੇ ਗੱਡੀਆਂ ਐਨੇ ਵਿੱਚ ਪਹੁੰਚ ਗਏ ਭਤੀਜੀਆਂ ਦੇ ਜੀਜੇ ਜੀ ਜਾਗੋ ਦੀਆਂ ਤਿਆਰੀਆਂ ਚਾਰੇ ਪਾਸੇ ਰੌਣਕਾਂ ਰਲ ਮਿਲ ਹੱਸੀ ਖੇਡੀ ਨੱਚੀ ਟੱਪੀ ਗਈ ਗਏ ਓਏ ਫੁੱਫੜ ਦੇ ਮੂਹਰ ਦੀ ਬਲੈਂਡਰ ਪ੍ਰੈਡ ਲੰਗੇਗੀ ਕਹਿੰਦੇ ਤਾਂ ਪਰੌਣਿਆਂ ਦੀ ਸੇਵਾ ਨਾਲੇ ਫੁੱਫੜ ਨੂੰ ਦੱਸੀ ਗਏ ਦਾਰੂ ਫਫੜ ਨੂੰ ਵੀ ਦਿੱਤੀ ਪਰ ਸਸਤੀ ਜੀ ਜਾਪੇ ਨਾਲੇ ਪੁੱਛੀ ਜਾਣ ਸੇਵਾ ਜੋ ਕੋਈ ਕਸਰ ਤਾਂ ਨਹੀਂ ਰਹਿ ਗਈ ਫਫੜ ਨੂੰ ਚੜੀ ਜਾਵੇ ਅੰਦਰੋਂ ਅੰਦਰੀ ਗੁੱਸਾ ਕਹਿੰਦਾ ਮੇਰੀ ਤਾਂ ਇੱਥੇ ਇੱਜ਼ਤ ਘਟ ਰਹਿ ਗਈ ਲਾ ਕੇ ਵੱਡਾ ਸਾਰਾ ਪੇਗ ਮਰਿਆ ਚਲਾ ਕੇ ਭਰਾ ਮੇਜ ਕਹਿੰਦਾ ਚੱਲਿਆ ਓਏ ਮੈਂ ਤਾਂ ਬੜੀ ਉੱਚੀ ਉੱਚੀ ਕਹਿਣ ਲੱਗਾ ਸਾਲੇ ਸਹਨੇ ਸਾਲੇ ਹਾਰ ਭੱਜੇ ਭੱਜੇ ਗਏ ਹਾਰੇ ਕੱਢ ਕੇ ਲਿਆਂਦਾ ਮੁੜ ਗੱਡੀ 'ਚ ਸੀ ਬਹਿਣ ਲੱਗਾ ਬੜੀ ਪੂਛ ਪੂਛ ਕੀਤੀ ਬੜਾ ਰੱਖਿਆ ਬਰਾਕੇ ਜੀ ਮਸਾਂ ਜਾਗੋ ਦਾ ਪ੍ਰੋਗਰਾਮ ਸਿਰੇ ਸੀ ਚੜਾਇਆ ਜੀ ਦੱਬ ਕੇ ਰਜਾਈਆਂ ਖੇਸ 12 ਵਜੇ ਸੁੱਤੇ ਸਾਰੇ ਜਾਣਾ ਨਹੀਂ ਬਰਾਤ ਸਵੇ ਘਰ ਵਾਲੀ ਨੇ ਉਠਾਇਆ ਜੀ ਨਾ ਨੁੱਕਰ ਕਰਦੇ ਨੇ ਸੱਤ ਲੜੀ ਬੰਨ ਕੇ ਕੋਵਰੇ ਦੇ ਸੰਤੀਆਂ ਸੀਸੀਆਂ ਖਾਲੀ ਕਰਤੀਆਂ ਉਹ ਡੱਕੀ ਫਿਰਦੀ ਬਰਾਤ ਘਰੇ ਤੁਰਨੇ ਤੋਂ ਪਹਿਲਾਂ ਮਾਰ ਮਾਰ ਉਲਟੀਆਂ ਸਕਾਰਪੀਓ ਭਰਤੀਆਂ ਚਲੋ ਸੁਖੀ ਸੰਦੀ ਪੈਲਸ ਚ ਬੀਤੀ ਜਾਵੇ ਦਿਨ ਫਿਰ ਇਹ ਲਾੜੀ ਦਾ ਟੱਬਰ ਹੱਥ ਫੱਫੜ ਨੂੰ ਬਣਦਾ ਲਾੜਾ ਵੀ ਕਿਹਾ ਕਰੇ ਬੱਸ ਕਰੋ ਫੁੱਫੜ ਜੀ ਮਾਰ ਕੀ ਸੀ ਕੰਦਾ ਚ ਗਲਾਸ ਫੇਰੇ ਭੰਦਾ ਪੂਰਾ ਕਸਮਾਣ ਪਾ ਕੇ ਸਾਰਾ ਦਿਨ ਕੱਢਿਆ ਆਉਣ ਸਾਰਕ ਪਾ ਕੇ ਘਰੇ ਬਹਿ ਗਿਆ ਕਲੇਸ ਜੀ ਕਹਿੰਦਾ ਫੁੱਫੜਾਂ ਦੀ ਇੱਜ਼ਤ ਘਟ ਤੁਸੀਂ ਪੁੱਸਦੇ ਪਰੌਣਿਆਂ ਨੂੰ ਸੋਚ ਕੱਲ ਵਾਲੀ ਗੱਲ ਆ ਗਈ ਮਨ ਉੱਤੇ ਠੇਸ ਜੀ ਜਦੋਂ ਚਾਂਬਲੇ ਹੋਏ ਨੇ ਚਾਰ ਹੋਰ ਗਾਣਾ ਕੱਢੀਆਂ ਪਰੌਣੇ ਤੇ ਭਤੀਜਿਆਂ ਨੂੰ ਮਾੜਾ ਚੰਗਾ ਕਹਿ ਗਿਆ ਉਦੋਂ ਤੂੜੀ ਵਾਲੇ ਕਿਹਾ ਨਹੀਂ ਖਿੱਚ ਫੁੱਫੜ ਦੇ ਕਹਿੰਦੇ ਇੱਕੋ ਛੱਡ ਕੇ ਸੋ ਥਾਪੜਾ ਸੀ ਪੈ ਗਿਆ ਬੰਦ ਹੋ ਗਏ ਡੀਜੇ ਬੇਸ ਫਫੜ ਦੀ ਖੋਲਤੀ ਓਏ ਦੋ ਦਿਨਾਂ ਦਾ ਗੁੱਸਾ ਅੱਧੇ ਪਲ ਵਿੱਚ ਲੈ ਗਿਆ ਕੀਤੇ ਸੀ ਬਿਹਾਰ ਬੁੜੀਆਂ ਨੇ ਦਿਲ ਖੋਲ ਕੇ ਫਫੜ ਰਜਾਈ ਲੈ ਕੇ 9 ਵਜੇ ਸੌ ਗਿਆ ਮਿਲਨੀਆਂ ਵੀ ਹੋ ਗਈਆਂ ਫਫੜ ਨਹੀਂ ਚੁੱਕਿਆ ਸਹਰੇ ਸੀ ਇੱਜ਼ਤ ਜੋ ਆਪ ਹੀ ਘਟਾ ਲਈ ਮਾਨ ਸਤਕਾਰ ਕਹਿੰਦਾ ਸਮੇਂ ਸਿਰ ਮਿਲਦਾ ਇੱਕੋ ਗੱਲ ਦਿਲ ਵਿੱਚ ਸਦਾ ਲਈ ਰਟਾ ਲਈ ਕਹਿੰਦਾ ਪਰੌਣਿਆਂ ਦੀ ਗੱਲ ਕੁਝ ਹੋਰ ਹੁੰਦੀ ਜੱਗ ਤੇ ਫਫੜਾਂ ਤੋਂ ਕਦੇ ਨਹੀਂ ਪਰੌਣੇ ਬਣ ਜਾਈਦਾ ਉਹ ਜੇ ਕਰੇ ਕੋਈ ਸੇਵਾ ਦਾ ਕਰਾ ਲੈਣੀ ਚਾਹੀਦੀ ਐਵੇਂ ਅਗਲੇ ਦੀ ਜਾ ਕੇ ਨਹੀਂ ਉਹ ਸਿਰ ਚੜ ਜਾਈਦਾ ਉਹ ਜੇ ਕਰੇ ਕੋਈ ਸੇਵਾ ਦਾ ਕਰਾ ਲੈਣੀ ਚਾਹੀਦੀ ਸਹਰੇ ਘਰ ਜਾ ਕੇ ਨਹੀਂ ਉਹ ਰੋਲਾ ਰੱਪਾ ਪਾਈਦਾ